2 फरवरी 2020 ਨੂੰ ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਵਿੱਚੋਂ ਇੱਕ ਬੱਚਾ ਜਿਸ ਦਾ ਨਾਮ ਨਮਕ ਉਮਰ 12 ਸਾਲ ਆਪਣੇ ਘਰੋਂ ਲਾਪਤਾ ਹੋ ਜਾਂਦਾ ਹੈ। ਪਰਿਵਾਰਿਕ ਮੈਂਬਰਾਂ ਵੱਲੋਂ ਉਸ ਦੀ ਭਾਲ ਥਾਂ ਥਾਂ 'ਤੇ ਕੀਤੀ ਜਾਂਦੀ ਹੈ, ਪਰ ਹਰ ਜਗ੍ਹਾ ਤੋਂ ਨਿਰਾਸ਼ਾ ਹੀ ਹੱਥ ਲੱਗਦੀ ਹੈ। ਪਰ ਪਰਿਵਾਰ ਫਿਰ ਵੀ ਹਿੰਮਤ ਨਹੀਂ ਹਾਰਿਆ ਅਤੇ ਅਖੀਰਕਾਰ ਕਰੀਬ 2.5 ਸਾਲਾਂ ਬਾਅਦ ਨਮਨ ਆਪਣੇ ਘਰ ਪਰਤਿਆ ਅਤੇ ਦੱਸੀ ਹੱਡ ਬੀਤੀ। ਨਮਨ ਨੇ ਦੱਸਿਆ ਕਿ ਮੈਂ ਪਤੰਗ ਲੁੱਟਦਾ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ 'ਤੇ ਪਹੁੰਚ ਗਿਆ, ਜਿੱਥੇ ਜਾ ਕੇ ਮੈਨੂੰ ਨੀਂਦ ਆ ਗਈ ਅਤੇ ਮੈਂ ਸੌਂ ਗਿਆ, ਅਤੇ ਜਦੋਂ ਸਵੇਰੇ ਮੇਰੀ ਨੀਂਦ ਖੁੱਲ੍ਹੀ ਤਾਂ ਮੈਂ ਖੁਦ ਨੂੰ ਕਿਸੇ ਦੇ ਘਰ ਪਾਇਆ। ਨਮਨ ਨੇ ਦੱਸਿਆ ਕਿ ਉਹ ਕਿਸੇ ਸਾਬਕਾ ਫੌਜੀ ਦਾ ਘਰ ਸੀ ਅਤੇ ਉਸਦੇ ਘਰ ਮੱਝਾਂ ਗਾਈਆਂ ਵੀ ਰੱਖੀਆਂ ਹੋਈਆਂ ਸਨ, ਜਿਨ੍ਹਾਂ ਦੀ ਸੇਵਾ ਲਈ ਸ਼ਾਇਦ ਉਹਨਾਂ ਨੇ ਮੈਨੂੰ ਆਪਣੇ ਘਰ ਲਿਆਂਦਾ ਸੀ। ਨਮਨ ਨੇ ਦੱਸਿਆ ਕਿ ਉਸ ਦਿਨ ਤੋਂ ਬਾਅਦ ਮੇਰੇ ਨਾਲ ਉਹਨਾਂ ਵੱਲੋਂ ਰੋਜ਼ ਮਾਰਕੁੱਟ ਕੀਤੀ ਜਾਂਦੀ ਸੀ ਅਤੇ ਕਦੇ ਰੋਟੀ ਨਹੀਂ ਮਿਲਦੀ ਸੀ। ਬਹੁਤ ਵਾਰ ਮੈਂ ਉਸ ਕਰਜ਼ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਪਰ ਨਾਕਾਮ ਰਿਹਾ, ਪਰ ਬੜੀਆਂ ਕੋਸ਼ਿਸ਼ਾਂ ਤੋਂ ਬਾਅਦ ਮੈਨੂੰ ਉਸਦੇ ਘਰੋਂ ਭੱਜਣ ਦਾ ਮੌਕਾ ਮਿਲਿਆ ਅਤੇ ਮੈਂ ਆਪਣੇ ਘਰ ਪਹੁੰਚਿਆ। ਨਮਨ ਦੇ ਪਿਤਾ ਗੋਪਾਲ ਕੁਮਾਰ ਨੇ ਦੱਸਿਆ ਕਿ ਨਮਨ ਦੇ ਲਾਪਤਾ ਹੋਣ ਤੋਂ ਬਾਅਦ ਇੱਕ ਦਿਨ ਅਸੀਂ ਇੰਤਜ਼ਾਰ ਕੀਤਾ ਅਤੇ ਦੂਸਰੇ ਦਿਨ ਥਾਣੇ ਪਹੁੰਚੇ ਅਤੇ ਪੁਲਿਸ ਨੂੰ ਦੱਸਿਆ ਕਿ ਸਾਡਾ ਬੱਚਾ ਲਾਪਤਾ। ਗੋਪਾਲ ਨੇ ਦੱਸਿਆ ਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਪਰ ਪੁਲਿਸ ਦੇ ਹੱਥ ਖਾਲੀ ਰਹੇ। ਗੋਪਾਲ ਨੇ ਦੱਸਿਆ ਕਿ ਲੱਭ ਲਭਾਉਂਦੇ ਅਸੀਂ ਰੇਲਵੇ ਸਟੇਸ਼ਨ 'ਤੇ ਪਹੁੰਚੇ, ਜਿੱਥੇ ਸਾਨੂੰ ਇੱਕ CCTV ਹੱਥ ਲੱਗੀ ਜਿਸ ਵਿੱਚ ਸਾਡਾ ਬੇਟਾ ਨਮਨ ਦਿਖਾਈ ਦਿੱਤਾ। ਜੋ CCTV ਲੈ ਕੇ ਅਸੀਂ ਪੁਲਿਸ ਥਾਣੇ ਪਹੁੰਚੇ ਤਾਂ ਪੁਲਿਸ ਨੇ ਹੋਰ ਵੀ ਗੱਲ ਬਣਾ ਦਿੱਤੀ। ਪੁਲਿਸ ਨੇ ਕਿਹਾ ਤੁਹਾਡਾ ਬੇਟਾ ਗੱਡੀ ਵਿੱਚ ਬੈਠ ਕੇ ਕਿਸੇ ਹੋਰ ਸ਼ਹਿਰ ਚਲਾ ਗਿਆ ਹੈ, ਜਿਸ ਦੀ ਭਾਲ ਤੁਹਾਨੂੰ ਹੀ ਕਰਨੀ ਪਵੇਗੀ, ਅਤੇ ਜਿਸ ਦੀ ਭਾਲ ਅਜੇ ਤੱਕ ਨਹੀਂ ਮੁੱਕੀ ਸੀ। ਸਾਡਾ ਬੇਟਾ ਆਪ ਹੀ ਘਰ ਆ ਗਿਆ। ਪੂਰੀ ਕਹਾਣੀ ਨਮਨ ਦੇ ਪਿਤਾ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਮੌਕੇ ਤੇ ਪੁਲਿਸ ਅਧਿਕਾਰੀ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਇਸ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਏਗੀ, ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ। ਮੈਂ ਗੁੱਡੀਆਂ ਲੋੜਦਾ ਸਟੇਸ਼ਨ ਚਲੇ ਗਿਆ, ਥੱਕ ਗਿਆ ਅਤੇ ਮੈਂ ਉੱਥੇ ਜਾ ਕੇ ਸੌਂ ਗਿਆ ਅਤੇ ਉੱਥੇ ਮੈਨੂੰ ਕੋਈ ਲੈ ਗਿਆ ਅਤੇ ਮੈਂ ਜਦੋਂ ਸਵੇਰੇ ਅੱਖ ਖੋਲ੍ਹੀ ਅਤੇ ਮੈਂ ਕਿਸੇ ਦੇ ਘਰ ਹਾਂ ਅਤੇ ਉਹਨਾਂ ਉਹ ਪੇਂਟ ਦਾ ਨਾਂ ਸ਼ਾਹ ਭਰਿਆ ਅਤੇ ਉੱਥੇ ਕੁੱਟ ਦਿੰਦੇ ਸੀ ਮੈਨੂੰ। ਇੱਕ ਉਹ ਅਤੇ ਇੱਕ ਉਹਦੀ ਘਰ ਦੀ ਅਤੇ ਫੌਜੀ ਸੀ। ਮੱਝਾਂ ਮੁੱਝਾਂ ਜਾਂ ਕੀ ਸੀ? ਡੰਗਰ ਰੱਖੇ ਉਹਨੇ, ਗਾਈਆਂ ਸੀ ਅਤੇ ਕੱਟੀ ਸੀ ਅਤੇ ਕੱਟਾ ਸੀ, ਕੁੱਟਦੇ ਹੁੰਦੇ ਸੀ, ਪੱਠੇ ਪਵਾਉਂਦੇ ਸੀ। ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਇਹ ਕਰਨ ਨਾਲ ਫੜ ਲਿਆ ਸੀ ਜੇ ਕੁੱਟਿਆ ਸੀ, ਕੁੱਟਦੇ ਹੁੰਦੇ ਹੋ। ਇੱਕ ਉਹਦੀ ਘਰ ਦੀ ਅਤੇ ਇੱਕ ਉਹਦਾ ਮੁੰਡਾ, ਕੀ ਕਹਿੰਦੇ ਕੀ ਸੀ? ਉਹ ਕਹਿੰਦੇ ਚੌ ਚਾਰ ਪੱਠੇ ਪਾਈ ਜਾਣੀ ਅਤੇ ਕੁੱਟਾਂਗੇ। ਮੈਂ ਕਿਹਾ ਤੇ ਉਹ ਗੁੱਸੇ ਹੁੰਦੇ ਆ। ਕਿੰਨੀ ਦੇਰ ਪਹਿਲੇ ਗਿਆ ਸੀ? ਮੈਂ ਫਰਵਰੀ 2019 ਚ ਗਿਆ। ਕਿੰਨੇ ਸਾਲ ਹੋ ਗਏ? 2.5 ਸਾਲ। ਹੁਣ ਕਿੱਧਰ ਆ ਗਿਆ ਤੂੰ ਵਾਪਸ? ਉਹ ਵਿਸਾਖੀ ਵਾਲੇ ਦਿਨ ਟਰਾਲੀ ਲੈ ਕੇ ਆਏ ਸੀ ਅਤੇ ਮੈਂ ਉੱਥੇ ਭੱਜ ਉੱਠਿਆ। ਮੈਂ ਇੱਕੋ ਹੀ ਹਾਂ ਬਸ, ਬਾਕੀ ਉਹਨਾਂ ਦੇ ਲਾਗੇ ਬੰਨੇ ਰੱਖੇ ਸੀ ਕਈਆਂ ਨੇ। ਲਾਗੇ ਬੰਨੇ ਹੈਗੇ ਸੀ ਲੋਕਾਂ? ਹਾਂਜੀ, ਪਿੰਡਾਂ 'ਚ ਹੈਗੇ ਆ ਉਹਨਾਂ ਦੇ। ਅਤੇ ਮਾਰਕੁੱਟ ਕਿਸ ਤਰ੍ਹਾਂ ਕਰਦੇ ਹੁੰਦੇ? ਕਿਹੜੀ ਚੀਜ਼ ਨਾਲ ਕੁੱਟਦੇ ਹੁੰਦੇ? ਜਦੇ ਹੱਥ ਨਾਲ ਜਦੇ ਡੰਡੇ ਨਾਲ ਕੁੱਟਦੇ ਹੁੰਦੇ। ਅੱਛਾ, ਫੋਨ ਕਰਨ ਦੀ ਕੋਸ਼ਿਸ਼ ਕੀਤੀ? ਨੰਬਰ ਭੁੱਲ ਗਿਆ ਸੀ।